ਪਿਛਲੇ 15-20 ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਪੁਲਿਸ ਨੇ ਕਈ ਚੋਰਾਂ ਦਾ ਗਿਰੋਹ ਫੜਿਆ ਅਤੇ ਸਾਡਾ ਏਜੰਡਾ ਡੇ 1 ਤੋਂ ਇਹ ਸੀਗਾ ਕਿ ਜੋ ਇਹਨਾਂ ਦੇ ਅੱਗੇ ਕਬਾੜੀਏ ਹੈਗੇ ਇਹਨਾਂ ਦੀ ਵੀ ਨੱਥ ਪਾਈ ਜਾਊਗੀ। ਇਸੀ ਤਫਤੀਸ਼ ਦੌਰਾਨ ਅਸੀਂ ਇੱਕ 5 ਕਬਾੜੀਆਂ ਦਾ ਗਿਰੋਹ ਫੜਿਆ ਜੋ ਪਿਛਲੇ 2 ਮਹੀਨਿਆਂ ਦੇ ਵਿੱਚ ਕਰੀਬ ਕਰੀਬ 1 ਕਰੋੜ ਰੁਪਏ ਦਾ ਸਮਾਨ ਵੇਚ ਚੁੱਕੇ। ਇਹਨਾਂ ਦੇ ਕੋਲੋਂ ਸਾਨੂੰ 7 ਮੋਬਾਈਲ ਟਾਵਰ ਜੋ ਆਰ ਆਰ ਯੂਨਿਟ ਚੋਰੀਆਂ ਹੁੰਦੀਆਂ ਮੋਬਾਈਲ ਟਾਵਰ ਤੋਂ ਅਤੇ 40 ਕਿਲੋ ਮੋਬਾਈਲ ਫੋਨ ਦਾ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਇਹਨਾਂ ਦੇ ਪਿੱਛੇ ਸਾਡੀ ਜੋ CIA ਦੀ ਟੀਮ ਹੈਗੀ ਇਹ ਲੱਗੀ ਹੋਈ ਸੀ। ਇਹ ਬਠਿੰਡਾ ਦੇ ਰਹਿਣ ਵਾਲੇ ਹੈਗੇ ਸਾਰੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ, ਇਹ ਬੇਸਿਕਲੀ ਇੱਕ ਨੈਟਵਰਕ ਚੇਨ ਕ੍ਰੀਏਟ ਕਰਕੇ ਕੰਮ ਕਰਦੇ। ਇਹਨਾਂ ਦੇ ਆ ਕੇ ਲੋਕਲ ਕਬਾੜੀ ਹੁੰਦੇ ਆ ਜੋ ਇਹਨਾਂ ਦੇ ਕੋਲ ਸਮਾਨ ਲੈ ਕੇ ਆਉਂਦੇ ਆ ਅਤੇ ਇਹ ਸਮਾਨ ਲਿਜਾ ਕੇ ਵੇਚਦੇ ਹੁੰਦੇ ਸੀ ਦਿੱਲੀ। ਦਿੱਲੀ ਦਾ ਜੋ ਬੰਦਾ ਹੈਗਾ ਉਹ ਵੀ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਿਆ ਅਤੇ ਉਹਦੇ 'ਤੇ ਵੀ ਰੇਡ ਕੀਤੀ ਜਾਏਗੀ ਅਤੇ ਉਹਨੂੰ ਵੀ ਕਾਬੂ ਕੀਤਾ ਜਾਏਗਾ। ਇਹਦੇ ਨਾਲ ਮੈਂ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਅਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕਬਾੜੀਏ ਵੀ ਨਹੀਂ ਬਖਸ਼ੇ ਜਾਏਗੇ। ਜੋ ਕਬਾੜੀਏ ਚੋਰੀ ਦੇ ਸਮਾਨ ਵਿੱਚ ਡੀਲ ਕਰਦੇ ਆ ਸਾਰਿਆਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਇਹ 5 ਸਿਰਫ ਸ਼ੁਰੂਆਤ ਹੈਗੀ। ਜੋ ਵੀ ਵਪਾਰ ਮੰਡਲ ਦੇ ਸਾਡੇ ਕੋਲ ਆਗੂ ਆਉਂਦੇ ਨੇ ਤੇ ਇੱਦਾਂ ਦੀ ਗੱਲ ਕਰਦੇ ਆ ਕਿ ਸਾਡੇ ਭਰਾ ਹੈਗੇ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਮੇਰੀ ਸਿਰਫ ਇੱਕ ਹੀ ਗੱਲ ਮੈਂ ਉਹਨਾਂ ਨੂੰ ਕਵਾਂਗਾ ਕਿ ਪਬਲਿਕ ਨੂੰ ਵੀ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਜੋ ਚੋਰੀਆਂ ਹੋ ਰਹੀਆਂ, ਜੋ ਸਨੈਚਿੰਗ ਹੋ ਰਹੀਆਂ, ਇਹ ਕੰਪਲੀਟਲੀ ਬੰਦ ਹੋਏਗੀ, ਇਹਨਾਂ ਤੇ ਨੱਥ ਪਾਈ ਜਾਏਗੀ ਤੇ ਜੋ ਅੱਗੇ ਜੋ ਫਾਈਨੈਂਸ਼ੀਅਲ ਨੈਟਵਰਕ ਹੈਗਾ ਸਾਰਾ ਦਾ ਸਾਰਾ, ਇਹ ਫਾਈਨੈਂਸ਼ੀਅਲ ਨੈਟਵਰਕ ਨੂੰ ਅਸੀਂ ਬ੍ਰੇਕ ਵੀ ਕਰਾਂਗੇ ਤੇ ਸਾਰੇ ਬੰਦੇ ਫੜ ਕੇ ਅੰਦਰ ਦੇ। ਇਹ ਚੋਰ ਨਹੀਂ ਹੈਗੇ, ਕਬਾੜੀ ਹੈਗੇ। ਇਹਨਾਂ ਦੀ ਪੁੱਛਗਿੱਛ ਦੌਰਾਨ ਹੁਣ ਇਹੀ ਆਪਾਂ ਜੋ ਅਸੀਂ ਟੀਮ ਸਾਡੀ ਲੱਗੀ ਹੈ, ਇੰਟਰੋਗੇਸ਼ਨ ਚੱਲ ਰਹੀ ਹੈ, ਅਸੀਂ ਇਹ ਕਲੀਅਰ ਕਰ ਰਹੇ ਹਾਂ ਕਿ ਪਿੱਛੇ ਵਾਲੇ ਕਬਾੜੀਏ ਕਿਹੜੇ ਹੈਗੇ। ਅੱਗੇ ਵੱਲੋਂ ਸਾਨੂੰ ਕਲੀਅਰ ਹੋ ਗਿਆ, ਉਹ ਪਿੱਛੇ ਵਾਲੇ ਕਬਾੜੀਏ ਜਦੋਂ ਕਾਬੂ ਆਉਂਦੇ ਫਿਰ ਉਹ ਸਾਨੂੰ ਦੱਸਣਗੇ ਕਿ ਚੋਰ ਕਿਹੜੇ ਕਿਹੜੇ। ਇਹ ਸਾਡੀ ਜੋ CIA ਇੰਚਾਰਜ ਹੈਗੇ ਜੀ, ਉਹਨਾਂ ਦੀ ਇਨਫੋਰਮੇਸ਼ਨ ਸੀਗੀ। ਇਨਫੋਰਮੇਸ਼ਨ ਤੇ ਕਾਫੀ ਟਾਈਮ ਤੋਂ ਵਰਕਆਊਟ ਚੱਲ ਰਿਹਾ ਸੀ। ਸਾਨੂੰ ਪਤਾ ਸੀ ਕਿ ਇੱਕ ਮੇਜਰ ਨੈਕਸਸ ਹੈਗਾ ਕਬਾੜੀਆਂ ਦਾ ਜੋ ਕਿ ਦਿੱਲੀ ਤੋਂ ਆਪਰੇਟ ਕਰ ਰਿਹਾ, ਤੇ ਉਸੀ ਇਨਫੋਰਮੇਸ਼ਨ ਕੇ ਦੌਰਾਨ ਜੋ ਹੈਗੀ ਸਾਡੇ ਇੱਕ ਇੱਕ ਕਰਕੇ ਸਾਰੇ ਕਾਬੂ ਆਏ। ਤੇ ਜੋ ਮੇਨ ਕਿੰਗ ਪਿੰਨ ਹੈ ਦਿੱਲੀ ਵਾਲਾ, ਜਿਸ ਦਿਨ ਉਹ ਕਾਬੂ ਆ ਗਿਆ ਉਹਨੇ ਪੂਰੇ ਪੰਜਾਬ ਦਾ ਨੈਟਵਰਕ ਕਲੀਅਰ ਕਰ ਦੇਣਾ ਕਿ ਪੰਜਾਬ ਦੇ ਵਿੱਚੋਂ ਕਿਹੜੇ ਕਿਹੜੇ ਕਬਾੜੀ ਆਉਂਦੇ, ਉਹ ਕਬਾੜੀ ਆ ਗਏ ਆਪਣੇ ਆਪਣੇ ਸਾਰੇ ਚੋਰ ਫੜਾ। ਸਰ ਗ੍ਰਿਫਤਾਰੀਆਂ ਕਿੱਥੋਂ ਹੋਈਆਂ ਇਹਨਾਂ ਦੀ? ਇਹਨਾਂ ਦੀ ਗ੍ਰਿਫਤਾਰੀਆਂ ਬਠਿੰਡੇ ਤੋਂ ਸਾਰੇ ਦੀ। ਇਹਨਾਂ ਦਾ ਟਰੱਕ ਸੀਗਾ ਜੋ ਦਿੱਲੀ ਜਾ ਰਿਹਾ ਸੀ, ਉਹ ਟਰੱਕ ਨੂੰ ਵੀ ਰਾਸਤੇ ਵਿੱਚ ਰੋਕਿਆ ਗਿਆ। ਗੱਡੀ ਸੀਗੀ ਜੋ ਦਿੱਲੀ ਜਾ ਰਹੀ ਸੀ, ਜਿਹਦੇ ਵਿੱਚ ਸਮਾਨ ਲੈ ਕੇ ਜਾ ਰਹੇ ਸੀ ਇਕੱਠਾ ਕਰਕੇ, ਉਹ ਗੱਡੀ ਵੀ ਰੋਕੀ ਗਈ। ਉਹ ਗੱਡੀ ਨੂੰ ਰਾਸਤੇ ਦੇ ਵਿੱਚ ਹੀ ਰੋਕ ਕੇ ਚੇਸ ਕਰਕੇ ਕਾਬੂ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ ਰਿਕਵਰੀ ਹੋਈ। ਪਿਛਲੇ 15-20 ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਪੁਲਿਸ ਨੇ ਕਈ ਚੋਰਾਂ ਦਾ ਗਿਰੋਹ ਫੜਿਆ ਤੇ ਸਾਡਾ ਏਜੰਡਾ ਡੇ 1 ਤੋਂ ਇਹ ਸੀਗਾ ਕਿ ਜੋ ਇਹਨਾਂ ਦੇ ਅੱਗੇ ਕਬਾੜੀਏ ਹੈਗੇ ਇਹਨਾਂ ਦੀ ਵੀ ਨੱਥ ਪਾਈ ਜਾਊਗੀ। ਇਸੀ ਤਫਤੀਸ਼ ਦੌਰਾਨ ਅਸੀਂ ਇੱਕ 5 ਕਬਾੜੀਆਂ ਦਾ ਗਿਰੋਹ ਫੜਿਆ ਜੋ ਪਿਛਲੇ 2 ਮਹੀਨਿਆਂ ਦੇ ਵਿੱਚ ਕਰੀਬ ਕਰੀਬ 1 ਕਰੋੜ ਰੁਪਏ ਦਾ ਸਮਾਨ ਵੇਚ ਚੁੱਕੇ। ਇਹਨਾਂ ਦੇ ਕੋਲੋਂ ਸਾਨੂੰ 7 ਮੋਬਾਈਲ ਟਾਵਰ ਜੋ ਆਰ ਆਰ ਯੂਨਿਟ ਚੋਰੀਆਂ ਹੁੰਦੀਆਂ ਮੋਬਾਈਲ ਟਾਵਰ ਤੋਂ ਅਤੇ 40 ਕਿਲੋ ਮੋਬਾਈਲ ਫੋਨ ਦਾ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਇਹਨਾਂ ਦੇ ਪਿੱਛੇ ਸਾਡੀ ਜੋ CIA ਦੀ ਟੀਮ ਹੈਗੀ ਇਹ ਲੱਗੀ ਹੋਈ ਸੀ। ਇਹ ਬਠਿੰਡਾ ਦੇ ਰਹਿਣ ਵਾਲੇ ਹੈਗੇ ਸਾਰੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ, ਇਹ ਬੇਸਿਕਲੀ ਇੱਕ ਨੈਟਵਰਕ ਚੇਨ ਕ੍ਰੀਏਟ ਕਰਕੇ ਕੰਮ ਕਰਦੇ। ਇਹਨਾਂ ਦੇ ਆ ਕੇ ਲੋਕਲ ਕਬਾੜੀ ਹੁੰਦੇ ਆ ਜੋ ਇਹਨਾਂ ਦੇ ਕੋਲ ਸਮਾਨ ਲੈ ਕੇ ਆਉਂਦੇ ਆ ਅਤੇ ਇਹ ਸਮਾਨ ਲਿਜਾ ਕੇ ਵੇਚਦੇ ਹੁੰਦੇ ਸੀ ਦਿੱਲੀ। ਦਿੱਲੀ ਦਾ ਜੋ ਬੰਦਾ ਹੈਗਾ ਉਹ ਵੀ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਿਆ
ਤੇ ਉਹਦੇ ਤੇ ਵੀ ਰੇਡ ਕੀਤੀ ਜਾਏਗੀ ਤੇ ਉਹਨੂੰ ਵੀ ਕਾਬੂ ਕੀਤਾ ਜਾਏਗਾ। ਇਹਦੇ ਨਾਲ ਮੈਂ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕਬਾੜੀਏ ਵੀ ਨਹੀਂ ਬਖਸ਼ੇ ਜਾਏਗੇ, ਜੋ ਜੋ ਕਬਾੜੀਏ ਚੋਰੀ ਦੇ ਸਮਾਨ ਵਿੱਚ ਡੀਲ ਕਰਦੇ ਆ ਸਾਰਿਆਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਇਹ ਪੰਜ ਸਿਰਫ ਸ਼ੁਰੂਆਤ ਹੈਗੀ। ਜੋ ਵੀ ਵਪਾਰ ਮੰਡਲ ਦੇ ਸਾਡੇ ਕੋਲ ਆਗੂ ਆਉਂਦੇ ਨੇ ਤੇ ਇੱਦਾਂ ਦੀ ਗੱਲ ਕਰਦੇ ਹੈ ਕਿ ਸਾਡੇ ਭਰਾ ਹੈਗੇ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਮੇਰੀ ਸਿਰਫ ਇੱਕ ਹੀ ਗੱਲ ਮੈਂ ਉਹਨਾਂ ਨੂੰ ਕਵਾਂਗਾ ਕਿ ਪਬਲਿਕ ਨੂੰ ਵੀ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਜੋ ਚੋਰੀਆਂ ਹੋ ਰਹੀਆਂ, ਜੋ ਸਨੈਚਿੰਗਸ ਹੋ ਰਹੀਆਂ, ਇਹ ਕੰਪਲੀਟਲੀ ਬੰਦ ਹੋਏਗੀ, ਇਹਨਾਂ ਤੇ ਨੱਥ ਪਾਈ ਜਾਏਗੀ। ਤੇ ਜੋ ਅੱਗੇ ਜੋ ਫਾਈਨੈਂਸ਼ੀਅਲ ਨੈਟਵਰਕ ਹੈਗਾ ਸਾਰਾ ਦਾ ਸਾਰਾ, ਇਹ ਫਾਈਨੈਂਸ਼ੀਅਲ ਨੈਟਵਰਕ ਨੂੰ ਅਸੀਂ ਬ੍ਰੇਕ ਵੀ ਕਰਾਂਗੇ ਤੇ ਸਾਰੇ ਬੰਦੇ ਫੜ ਕੇ ਅੰਦਰ ਦੇ। ਸਰ ਜਿਹੜਾ ਪੈਸਾ ਜੋ ਕਿੱਥੋਂ ਕਿੱਥੋਂ ਇਹਨਾਂ ਨੇ ਸਮਾਨ ਚੋਰੀ ਕੀਤਾ ਹੋਇਆ ਸੀਗਾ? ਇਹ ਚੋਰ ਨਹੀਂ ਹੈਗੇ, ਕਬਾੜੀ ਹੈਗੇ। ਇਹਨਾਂ ਦੀ ਪੁੱਛਗਿੱਛ ਦੌਰਾਨ ਹੁਣ ਇਹੀ ਆਪਾਂ ਜੋ ਅਸੀਂ ਟੀਮ ਸਾਡੀ ਲੱਗੀ ਹੈ, ਇੰਟਰੋਗੇਸ਼ਨ ਚੱਲ ਰਹੀ ਹੈ, ਅਸੀਂ ਇਹ ਕਲੀਅਰ ਕਰ ਰਹੇ ਹਾਂ ਕਿ ਪਿੱਛੇ ਵਾਲੇ ਕਬਾੜੀਏ ਕਿਹੜੇ ਹੈਗੇ। ਅੱਗੇ ਵੱਲੋਂ ਸਾਨੂੰ ਕਲੀਅਰ ਹੋ ਗਿਆ, ਉਹ ਪਿੱਛੇ ਵਾਲੇ ਕਬਾੜੀਏ ਜਦੋਂ ਕਾਬੂ ਆਉਂਦੇ ਫਿਰ ਉਹ ਸਾਨੂੰ ਦੱਸਣਗੇ ਕਿ ਚੋਰ ਕਿਹੜੇ ਕਿਹੜੇ। ਸਰ ਇਹ ਕਿਵੇਂ ਹੱਥ ਕਿਵੇਂ ਆਏ ਤੇ ਜਿਹੜੇ ਕਬਾੜੀਏ? ਇਹ ਸਾਡੀ ਜੋ CI ਇੰਚਾਰਜ ਹੈਗੇ ਜੀ, ਉਹਨਾਂ ਦੀ ਇਨਫੋਰਮੇਸ਼ਨ ਸੀਗੀ। ਇਨਫੋਰਮੇਸ਼ਨ ਤੇ ਕਾਫੀ ਟਾਈਮ ਤੋਂ ਵਰਕਆਊਟ ਚੱਲ ਰਿਹਾ ਸੀ। ਸਾਨੂੰ ਪਤਾ ਸੀ ਕਿ ਇੱਕ ਮੇਜਰ ਨੈਕਸਸ ਹੈਗਾ ਕਬਾੜੀਆਂ ਦਾ ਜੋ ਕਿ ਦਿੱਲੀ ਤੋਂ ਆਪਰੇਟ ਕਰ ਰਿਹਾ, ਤੇ ਉਸੀ ਇਨਫੋਰਮੇਸ਼ਨ ਕੇ ਦੌਰਾਨ ਜੋ ਹੈਗੀ ਸਾਡੇ ਇੱਕ ਇੱਕ ਕਰਕੇ ਸਾਰੇ ਕਾਬੂ ਆਏ। ਤੇ ਜੋ ਮੇਨ ਕਿੰਗ ਪਿੰਨ ਹੈ ਦਿੱਲੀ ਵਾਲਾ, ਜਿਸ ਦਿਨ ਉਹ ਕਾਬੂ ਆ ਗਿਆ ਉਹਨੇ ਪੂਰੇ ਪੰਜਾਬ ਦਾ ਨੈਟਵਰਕ ਕਲੀਅਰ ਕਰ ਦੇਣਾ ਕਿ ਪੰਜਾਬ ਦੇ ਵਿੱਚੋਂ ਕਿਹੜੇ ਕਿਹੜੇ ਕਬਾੜੀ ਆਉਂਦੇ, ਉਹ ਕਬਾੜੀ ਆ ਗਏ ਆਪਣੇ ਆਪਣੇ ਸਾਰੇ ਚੋਰ ਫੜਾ। ਸਰ ਗ੍ਰਿਫਤਾਰੀਆਂ ਕਿੱਥੋਂ ਹੋਈਆਂ ਇਹਨਾਂ ਦੀ? ਇਹਨਾਂ ਦੀ ਗ੍ਰਿਫਤਾਰੀਆਂ ਬਠਿੰਡੇ ਤੋਂ ਸਾਰੇ ਦੀ। ਇਹਨਾਂ ਦਾ ਟਰੱਕ ਸੀਗਾ ਜੋ ਦਿੱਲੀ ਜਾ ਰਿਹਾ ਸੀ, ਉਹ ਟਰੱਕ ਨੂੰ ਵੀ ਰਾਸਤੇ ਵਿੱਚ ਰੋਕਿਆ ਗਿਆ। ਗੱਡੀ ਸੀਗੀ ਜੋ ਦਿੱਲੀ ਜਾ ਰਹੀ ਸੀ, ਜਿਹਦੇ ਵਿੱਚ ਸਮਾਨ ਲੈ ਕੇ ਜਾ ਰਹੇ ਸੀ ਇਕੱਠਾ ਕਰਕੇ, ਉਹ ਗੱਡੀ ਵੀ ਰੋਕੀ ਗਈ। ਉਹ ਗੱਡੀ ਨੂੰ ਰਾਸਤੇ ਦੇ ਵਿੱਚ ਹੀ ਰੋਕ ਕੇ ਚੇਜ਼ ਕਰਕੇ ਕਾਬੂ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ ਰਿਕਵਰੀ ਹੋਈ। ਸਤਿ ਸ਼੍ਰੀ ਅਕਾਲ।